हाँ जी, गुरु स्टडी पॉइंट से आप जी का स्वागत है। दोस्तों, कच्चे अध्यापकों के नाल संबंधित एक अज की बड़े बड़े पद्धर से खबर चल रही है पंजाब दे विच। उहदे नाल संबंधित आपां एक वीडियो होर लेके आए हैं, क्योंकि बहुत सारे कच्चे अध्यापकों के फोन आए, उन्होंने लीडरां के फोन आए। सो उन्हां दे सुझावां दे तहत आपां एक जिहड़ा कोई ये कह सकते हैं सलाह मशवरा लैक्चर जां कोई पड़चोल कह सकते हैं इन्हां खबरां दी, वो लैके आए हैं। यह वीडियो नूं सुनना अति जरूरी है, खास करके कच्चे अध्यापकों वास्ते। पूरे पंजाब दे विच्चों आए फोनां दा निचोड़ कढ के यह वीडियो बना रहे हैं आपां। सो कल्ले कल्ले कच्चे अध्यापक नूं सुनना जरूरी है, ठंडे मते नाल, गरमैस नहीं खानी हुंदी। सो अगे इन्हां दी इच्छा है कच्चे अध्यापकों की। सो इत्थे आपां थोड़ी हैडलाइन यह बनाई है वी जिहड़ी कच्चे अध्यापकों का कसूर की है, भी जो सरकार उन्होंने पक्का नहीं कर रही। कानून बनाने वाले कानून अड़चणा का हवाला देंदे चंगे नहीं लगते। मतलब अज जिहड़ी खबर चल रही है, उस खबर के कितें ना कितें सरकार ने मिठे तरीके नाल ये शो कराया पिया भी असीं वधिया कोशिश कर रहे हैं कच्चे मुलाजमान नूं पक्के करन लई, पर कितें ना कितें जिहड़ियां खबर दे विच गल्लां लिखियां ने, पढ़े लिखे लोकां नूं पता लग जांदा भी इहदे विच इह पक्के किहनूं करनगे। तो जिन्हों जिन्हों ये पता लग गया भी ये असी पक्के नहीं हो सकते, तो उन्हों का की कसूर है? उन्होंने तो अंदर अग बलनी ही बलनी है। हुण जिहड़े लोग जिहड़ियां सरकारां ने कानून बनाउणे ने संविधान दे विच चेंज कर सकते ने, नवे कानून बना सकते ने, पुराने बंद कर सकते ने, वो लोग कानूनां दा हवाला दे के डरा रहे ने कच्चे अध्यापकों नूं, जिन्हां दी गिनती 13,000 है कच्चे अध्यापकों की। 20 साल हो गए सरकार दे सरकारी स्कूलों च पढ़ाउंदिआं नूं, हुण इह बुद्धू बना रही है सरकार। अगे आपां देखदे हां, 2-4 गल्लां होर नेगियां, बड़ा टाइम नहीं लैंदे। आ देखो, वित्त मंत्री है पंजाब दा हरपाल सिंह चीमा, जिहड़ी सब कमेटी बनाई है ना, सब कमेटी बनाई है कैबिनेट दे विच्चों, भी कच्चे मुलाजमान नूं पक्का किवें कीता जावे। हुण पहलां तां 3-4 महीने लंघ गए, हले तक कहीं नहीं पता भी किवें कीता जावे, हले तां इह कमेटियां ही बणाउंदे फिरदे ने। फिर आ 36,000 फिगर क्यों लिखती बई, सोचण वाली गल है। कहण दा मतलब इह इक लॉलीपॉप दित्ता होया, पहलां 3 महीने पहलां 36,000 इह फिगर लिखती, इह आए पता नहीं भी किहड़े बंदे पक्के होणगे किवें होणगे। अंकड़े हाले तुसीं हुण इकट्ठे करी जांदे हो, इत्थे देखो इहदे विच इहनां ने अंकड़े मंगे होए आ। इह सारी खबर दे विच इही लिखिआ होया वी अंकड़े मंगे आ। हुण इत्थे खबर दे विच इहनां ने इक इह गल वी लिखती, इह खबर इहदे विच आ 2-4 गल्लां लिख के इहनां ने इह शो कराता वी असीं हाँ कोशिश तां कर रहे हां कच्चे, आपां कल्ले अध्यापकां दी गल ही कर लैंदे ਵੀ ਕੱਚੇ ਅਧਿਆਪਕਾਂ ਨੂੰ ਕੋਸ਼ਿਸ਼ ਤਾਂ ਕਰ ਰਹੇ ਹਾਂ ਪੱਕੇ ਕਰਨ ਦੀ, ਪਰ ਆਹ ਚੀਜ਼ਾਂ ਉਹ ਪੂਰੀਆਂ ਕਰਦੇ ਹੋਣ ਵੀ ਕੱਲ੍ਹ ਨੂੰ ਫਿਰ ਤੁਸੀਂ ਆਖੋਗੇ ਵੀ ਉਹ ਮਤਲਬ ਕੋਈ ਪੇਪਰ ਪਾਸ ਕਰਕੇ ਹੁਣ ਦੁਬਾਰੇ ਨੌਕਰੀ 'ਤੇ ਲੱਗ ਜਾਣ, ਜਦੋਂ ਉਹ 20 ਸਾਲ ਤੋਂ ਕੰਮ ਕਰ ਰਹੇ ਨੇ। ਉਹ ਕਿਹੋ ਜਿਹੇ ਨੇ ਉਹਨਾਂ ਨੂੰ, ਉਹ ਜੇ ਭਰਤੀ ਹੋਏ ਨੇ ਉਹ ਕੋਈ ਬਾਹਰੋਂ ਪਾਕਿਸਤਾਨ ਤੋਂ ਨਹੀਂ ਆਏ, ਉਹ ਕਿਸੇ ਅਦਰ ਸਟੇਟ ਦਾ ਬਾਰਡਰ ਟੱਪ ਕੇ ਨਹੀਂ ਆਏ, ਉਹ ਆਪਣੇ ਆਪ ਸਕੂਲਾਂ ਦੇ ਵਿੱਚ ਨਹੀਂ ਪੜ੍ਹੇ। ਤੁਹਾਡੇ ਵਿਭਾਗ ਨੇ, ਸਿੱਖਿਆ ਵਿਭਾਗ ਨੇ ਕੋਈ ਇਹੋ ਜਿਹਾ ਕ੍ਰਾਈਟੇਰੀਆ ਤਿਆਰ ਕਰਿਆ, ਕੋਈ ਲੈਟਰ ਕੱਢਿਆ, ਕੋਈ ਇਸ਼ਤਿਹਾਰ ਕੱਢਿਆ, ਕੁਛ ਵੀ ਕੱਢਿਆ, ਉਹਦੇ ਆਧਾਰ 'ਤੇ ਉਹ ਭਰਤੀ ਹੋਈ। ਉਹ ਭਰਤੀ ਕਰਨ ਦਾ ਮੈਟ ਬਣਾਉਣ ਦਾ ਕ੍ਰਾਈਟੇਰੀਆ ਸੀਗਾ, ਉਹ ਕ੍ਰਾਈਟੇਰੀਆ ਪਾਰ ਕਰ ਕ੍ਰਾਈਟੇਰੀਏ ਦੇ ਤਹਿਤ ਮੈਟ ਬਣ ਕੇ ਉਹ ਬੱਚੇ ਨੇ ਜਿਹੜੇ ਉਹ ਅਧਿਆਪਕ ਨੇ ਜਿਹੜੇ ਸਕੂਲਾਂ 'ਚ ਆਏ ਨੇ, 13,000 ਉਹਨਾਂ ਦੀ ਗਿਣਤੀ ਆ। ਜੇ ਉਹ ਅੱਜ ਜੇਕਰ ਤੁਹਾਡੇ ਕਾਨੂੰਨ ਦੇ ਵਿੱਚ ਫਿੱਟ ਨਹੀਂ ਬੈਠ ਰਹੇ ਇੱਥੇ, ਉਹਨਾਂ ਦਾ ਕੀ ਕਸੂਰ ਹੈ ਵੀ, ਉਹਨਾਂ ਅਧਿਆਪਕਾਂ ਦਾ ਕੀ ਕਸੂਰ ਹੈ? 20 ਸਾਲ ਹੋ ਗਏ ਉਹਨਾਂ ਨੂੰ ਖਪਦਿਆਂ ਨੂੰ, ਅਕਾਲੀਆਂ ਨੇ ਵੀ ਲਾਰੇ ਲਾਏ, ਕੈਪਟਨ ਨੇ ਵੀ ਲਾਰੇ ਲਾਏ, ਹੁਣ ਆਹ ਖਬਰਾਂ ਦੇ ਤਹਿਤ ਕੇਜਰੀਵਾਲ ਲਾਰਿਆ ਲਾ ਰਿਹਾ। ਜੇਕਰ ਹੁਣ ਇਹ ਖਬਰਾਂ ਕਿਉਂ ਦਿੱਤੀਆਂ ਜਾ ਰਹੀਆਂ ਨੇ ਇਸ ਤਰ੍ਹਾਂ ਦੀਆਂ? ਕਹਿਣ ਦਾ ਮਤਲਬ ਕੱਚੇ ਅਧਿਆਪਕਾਂ ਦੇ ਜ਼ਹਿਨ 'ਚ ਇਹ ਗੱਲ ਬਿਠਾਈ ਜਾ ਰਹੀ ਆ ਕਿਵੇਂ ਨਾ ਕਿਵੇਂ ਵੀ ਅਸੀਂ ਤਾਂ ਪੱਕੀ ਕਰਨਾ ਚਾਹੁੰਦੇ ਹਾਂ ਸਰਕਾਰ ਤਾਂ, ਪਰ ਤੁਸੀਂ ਕਾਨੂੰਨ ਦੇ ਤਹਿਤ ਪੱਕੇ ਨਹੀਂ ਹੋ ਸਕਦੇ। ਜ਼ਹਿਨ 'ਚ ਉਹਨਾਂ ਦੇ ਦਿਮਾਗਾਂ 'ਚ ਇਹ ਗੱਲ ਬਿਠਾਈ ਜਾ ਰਹੀ ਆ, ਪਰ ਕੱਚੇ ਅਧਿਆਪਕ ਦੋਸਤੋ ਜ਼ਹਿਨ 'ਚ ਇਹ ਬਿਠਾ ਲਓ ਵੀ ਧੌਣ 'ਤੇ ਗੋਡਾ ਰੱਖ ਕੇ ਪੱਕੇ ਹੋਵਾਂਗੇ। ਤੁਸੀਂ ਸਾਡੇ ਧਰਨਿਆਂ 'ਚ ਆਏ ਸੀ ਇਹ ਕਹੋ, ਤੁਸੀਂ ਇਹ ਕਹੋ ਵੀ ਸਾਡੇ ਘਰਾਂ 'ਚ ਆਏ ਸੀ ਵੋਟਾਂ ਲੈਣ, ਇਹ ਕਹੋ ਵਾਰ ਵਾਰ, ਅਤੇ ਉਹਨਾਂ ਵੋਟਾਂ ਦਾ, ਉਹਨਾਂ ਧਰਨਿਆਂ ਦੇ ਵਿੱਚ ਬੋਲੇ ਹੋਏ ਸ਼ਬਦਾਂ ਦਾ ਮੁੱਲ ਪਾਓ, ਵਫਾ ਕਰੋ, ਸਰਕਾਰ ਨੂੰ ਇਹ ਕਰੋ ਕਹੋ। ਸੋ ਦੇਖੋ, ਸਰਕਾਰ ਕੋਲ ਵੱਡੇ ਵੱਡੇ ਅਫਸਰਾਂ ਦੀ, IAS ਅਫਸਰ, IP ਅਫਸਰਾਂ ਦੀ ਵੱਡੀ ਫੌਜ ਹੈ, ਵਕੀਲਾਂ ਦੀ ਫੌਜ ਹੈ, ਰਿਟਾਇਰ ਜੱਜਾਂ ਦੀ ਫੌਜ ਹੈਗੀ। ਉਹ ਕੋਈ ਸਾਰਥਿਕ ਹੱਲ ਕੱਢੇ, ਕੋਈ ਸਾਰਥਿਕ ਹੱਲ ਕੱਢੇ ਕੱਚੇ ਅਧਿਆਪਕਾਂ ਨੂੰ ਜਿਹੜੇ 13,000 ਨੇ ਉਹਨਾਂ ਨੂੰ ਪੱਕਾ ਕਰਨ ਦਾ, ਇਸ ਤਰ੍ਹਾਂ ਦੀਆਂ ਖਬਰਾਂ ਦੇ ਕੇ ਮਨੋਬਲ ਨਾ ਡੋਲ ਦੇ ਕੇ। ਹੁਣ ਇਹ ਖਬਰਾਂ ਤਾਂ ਮਤਲਬ ਕੱਚੇ ਅਧਿਆਪਕਾਂ ਨੂੰ ਪੜ੍ਹਾਉਣ ਵੀ ਨਹੀਂ ਦੇ ਰਹੀਆਂ। ਬੱਚਿਆਂ ਆਹ ਖਬਰ ਪੜ੍ਹ ਕੇ ਕੱਚੇ ਅਧਿਆਪਕ ਪੜ੍ਹਾ ਨਹੀਂ ਸਕਦੇ ਸਕੂਲਾਂ ਦੇ ਵਿੱਚ, ਕਿਉਂਕਿ ਉਹ DEE BEd ਨੇ, ਨੌਲੇਜ ਰੱਖਦੇ ਨੇ, 20 ਸਾਲ ਹੋ ਗਏ ਤਜਰਬਾ। ਆਹ ਖਬਰ ਪੜ੍ਹ ਕੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਸਰਕਾਰ ਜਿਹੜੀ ਖੇਡ ਖੇਡੀ ਜਾਂਦੀ ਹੈ ਨਾ ਪੱਕੇ ਕਰਨ ਦੀ ਕੱਚਿਆਂ ਨੂੰ,
ਉਹ ਸਾਨੂੰ ਇਹਦੇ ਵਿੱਚ ਭਰਤੀ ਕਰਨਾ ਨਹੀਂ ਚਾਹੁੰਦੀ, ਸਾਨੂੰ ਪੱਕੇ ਕਰਨਾ ਨਹੀਂ ਚਾਹੁੰਦੀ। ਕੱਚੇ ਅਧਿਆਪਕਾਂ ਨੂੰ ਇੱਥੋਂ ਇਹ ਪਤਾ ਲੱਗੀ ਜਾਂਦਾ ਹੈ। ਭਲੀ ਭਾਂਤ ਤੁਸੀਂ ਇਹ ਲਿਖੋ ਖਬਰਾਂ ਦੇ ਵਿੱਚ ਜਾਂ ਸਬ ਕਮੇਟੀਆਂ ਦੇ ਵਿੱਚ ਇਹ ਰਿਪੋਰਟ ਦਿਓ ਵੀ ਕੱਚਾ ਅਧਿਆਪਕ ਹੈ ਚਾਹੇ ਕੱਚਾ ਮੁਲਾਜ਼ਮ ਹੈ ਜਿਹੜਾ ਵਿਭਾਗ ਦੇ ਵਿੱਚ ਭਰਤੀ ਹੋ ਗਿਆ, ਕੋਈ ਤੁਸੀਂ ਸਾਲ ਮਿਤ ਸਕਦੇ ਹੋ, 5 ਸਾਲ, 2 ਸਾਲ, 4 ਸਾਲ, ਵੀ ਜਿਹੜਾ ਇੰਨੇ ਸਮੇਂ ਤੋਂ ਭਰਤੀ ਹੈ, ਅਸੀਂ ਉਹਨੂੰ ਕਿਸੇ ਵੀ ਤਰੀਕੇ ਨਾਲ ਪੱਕਾ ਕਰੀਏ, ਕਾਨੂੰਨ ਬਣਾਉਣਾ ਪਵੇ ਨਵਾਂ, ਕੋਈ ਕਾਨੂੰਨ ਰੱਦ ਕਰਾਉਣਾ ਪਵੇ, ਕੋਈ ਸੈਂਟਰ ਤੋਂ ਸੋਧ ਕਰਵਾ ਕੇ ਆਉਣੀ ਪਵੇ, ਕੁਛ ਕਰਾਉਣਾ ਪਵੇ, ਵੀ ਅਸੀਂ ਉਹਨਾਂ ਨੂੰ ਪੱਕੇ ਕਰਾਂਗੇ। ਤੁਸੀਂ ਕੋਈ ਮਾੜਾ ਮੋਟਾ ਸਕੇਲ ਛੋਟਾ ਕਰ ਸਕਦੇ ਹੋ ਜਿਹਦੀ ਕੋਈ ਘੱਟ ਸਰਵਿਸ ਹੋਈ ਹੈ, ਕੋਈ ਸਕੇਲ ਨੂੰ ਅੱਗੇ ਪਿੱਛੇ ਕਰ ਸਕਦੇ ਹੋ, ਪਰ ਪੱਕੇ ਕਰਨ ਤੋਂ ਤੁਸੀਂ ਆਹ ਖਬਰਾਂ ਦੇ ਕੇ ਮੁੱਕਰ ਨਹੀਂ ਸਕਦੇ। ਵੀਡੀਓ ਜ਼ਿਆਦਾ ਵੱਡੀ ਹੋ ਜੂਗੀ, ਲੋਕਾਂ ਦੇ ਜਜ਼ਬਾਤ ਨੇ ਇਹ, ਕੱਚੇ ਅਧਿਆਪਕਾਂ ਨੂੰ ਸਰਕਾਰ ਨੇ ਵਿਭਾਗ ਨੇ ਭਰਤੀ ਕੀਤਾ, ਸਰਕਾਰ ਨੇ ਵਿਭਾਗ ਨੇ ਨਿਯਮਾਂ ਦੇ ਤਹਿਤ ਭਰਤੀ ਕੀਤਾ, ਜਿਹੜੇ ਨਿਯਮ ਸਰਕਾਰ ਨੇ ਉਸ ਸਮੇਂ ਬਣਾਏ, ਵਿਭਾਗ ਨੇ ਜਿਹੜੇ ਵੀ ਨਿਯਮ ਬਣਾਏ ਉਸ ਦੇ ਤਹਿਤ ਭਰਤੀ ਹੋਏ ਨੇ ਕੱਚੇ ਅਧਿਆਪਕ। ਜੇ ਉਹ ਨਿਯਮਾਂ ਦੇ ਵਿੱਚ ਕੋਈ ਘਾਟ ਛੱਡਤੀ ਤਾਂ ਕੱਚੇ ਅਧਿਆਪਕਾਂ ਦਾ ਕੀ ਕਸੂਰ ਆ, ਕੱਚੇ ਮੁਲਾਜ਼ਮਾਂ ਦਾ ਕੀ ਕਸੂਰ ਹੈ? ਤਾਂ ਸਰਕਾਰ ਜ਼ਿੰਮੇਵਾਰ ਹੈ ਉਸ ਸਮੇਂ ਦੀ, ਉਸ ਸਮੇਂ ਦੇ ਕਰਮਚਾਰੀ ਜ਼ਿੰਮੇਵਾਰ ਨੇ, ਉਸ ਸਮੇਂ ਦੇ ਅਫਸਰ ਜ਼ਿੰਮੇਵਾਰ ਨੇ। ਸੋ 18-20 ਸਾਲ ਤੋਂ ਕੰਮ ਕਰਦੇ ਅਧਿਆਪਕਾਂ ਦਾ ਕੀ ਦੋਸ਼ ਹੈ ਇੱਥੇ? ਸਰਕਾਰ ਕਾਨੂੰਨ ਬਣਾ ਸਕਦੀ ਹੈ, ਸਰਕਾਰ ਦੇਸ਼ ਚਲਾਉਂਦੀ ਹੈ, ਸਰਕਾਰ ਸਟੇਟ ਚਲਾਉਂਦੀ ਹੈ, ਸਰਕਾਰ ਸੰਵਿਧਾਨ ਦੇ ਵਿੱਚ ਚੇਂਜ ਕਰ ਸਕਦੀ ਹੈ, ਸਰਕਾਰ ਹੀ ਕੋਈ ਕਾਨੂੰਨ ਬਣਾਵੇ, ਕੱਚੇ ਅਧਿਆਪਕਾਂ ਨੂੰ ਪੱਕੇ ਕਰੇ, ਵੱਡੇ ਅਫਸਰਾਂ ਦੀ ਫੌਜ ਦਾ ਲਾਹਾ ਲਵੇ, ਸਰਕਾਰੀ ਵਕੀਲਾਂ ਸਰਕਾਰੀ ਅਫਸਰਾਂ ਦੀ ਸਲਾਹਾਂ ਦਾ ਮਤਲਬ ਕੀ ਆ ਕਹਿ ਸਕਦੇ ਹਾਂ ਆਪਾਂ, ਵੀ ਲਾਹਾ ਲਵੇ ਸਰਕਾਰ। ਹੁਣ ਜਿਹੜੀ ਆਹ ਗੱਲ ਲਿਖੀ ਹੈ ਇੱਥੇ, ਤੁਹਾਨੂੰ ਮੈਂ ਪਹਿਲਾਂ ਵੀ ਪੜ੍ਹਾਈ ਹੈ ਵੀਡੀਓ ਦੇ ਵਿੱਚ, ਸੰਵਿਧਾਨ ਦੇ ਅਨੁਸਾਰ ਮਹਿਕਮੇ ਦੇ ਵਿੱਚ ਜਦੋਂ ਕੋਈ ਭਰਤੀ ਕਰਦੇ ਹਾਂ ਉਹ ਸਮਾਜਿਕ ਵਰਗਾਂ ਦੇ ਲਈ ਪ੍ਰੋਪਰ ਬਰਾਬਰ ਵੰਡ ਰੱਖੇ ਭਰਤੀ ਦੇ ਵਿੱਚ। ਇਹ ਕਿਹਨੇ ਕਰਨਾ ਕੰਮ? ਇਹ ਸਰਕਾਰ ਨੇ ਕਰਨਾ ਸੀ, ਇਹ ਕੋਈ ਕੱਚੇ ਅਧਿਆਪਕਾਂ ਨੇ ਤਲਵਾਰ ਰੱਖ ਕੇ ਕਰਾ ਲਿਆ ਵੀ ਇਹਦੇ ਵਿੱਚ ਇਸ ਤਰ੍ਹਾਂ ਦੀ ਵੰਡ ਨਾ ਕਰੋ? ਜਿਨ੍ਹਾਂ ਨੇ ਭਰਤੀ ਕੱਢੀ, ਜਿਨ੍ਹਾਂ ਨੇ 13,000 ਬੰਦਾ ਰੱਖਿਆ, ਕੋਈ ਇਹ 13 ਨਹੀਂ ਹੈਗੇ, 13,000 ਬੰਦਾ ਭਰਤੀ ਕੀਤਾ, ਉਹ ਜਿਹੜੇ ਕਾਨੂੰਨ ਬਣਾਏ ਉਹਨਾਂ ਦੇ ਤਹਿਤ ਹੀ ਭਰਤੀ ਕੀਤਾ, ਹੁਣ ਮੁੱਕਰ ਰਹੇ ਹੋ। ਸੋ ਕੱਚੇ ਅਧਿਆਪਕਾਂ ਨੂੰ ਇਹਨਾਂ ਸਾਰਿਆਂ ਦਾ ਨਿਚੋੜ ਕੱਢ ਕੇ ਗੱਲਾਂ ਬਾਤਾਂ ਦਾ ਮੇਰੀ ਅਪੀਲ ਇਹੀ ਆ ਵੀ ਪਹਿਲਾਂ ਤਾਂ ਸਿਰ ਜੋੜ ਕੇ ਬੈਠੋ, ਤੁਹਾਡੇ ਨਾਲ ਧੋਖਾ ਹੋਣ ਜਾ ਰਿਹਾ, ਸਿਰ ਜੋੜ ਕੇ ਬੈਠੋ, ਸੋਚੋ ਇਮਾਨਦਾਰੀ ਨਾਲ। ਚੰਦ ਕੁ ਬੰਦੇ ਨੇ, ਚੰਦ ਕੁ ਪ੍ਰਸੈਂਟ ਬੰਦੇ ਨੇ, 5% ਨਹੀਂ ਕਹਿ ਸਕਦੇ ਆਪਾਂ, 100 ਮੰਗਰ 1 ਬੰਦਾ ਵੀ ਨਹੀਂ, 1,000 ਮੰਗਰ 1 ਬੰਦਾ ਹੋਊਗਾ ਜੇ 13,000 ਉਹ ਤਾਂ 13 ਕੁ ਬੰਦੇ ਇਹੋ ਜਿਹੇ ਹੋਣਗੇ ਪੰਜਾਬ 'ਚ ਜਿਹੜੇ ਕੁਛ ਵੀ ਨਹੀਂ ਕਰਨ ਦੇ ਰਹੇ, ਤੁਹਾਨੂੰ ਪਾੜ ਕੇ ਰੱਖ ਰਹੇ ਨੇ, ਉਹਨਾਂ ਦਾ ਕੰਮ ਹੈ ਗਾਲਾਂ ਦੇਣਾ। ਜਦੋਂ ਕਿਸੇ ਦੇ ਮੂੰਹ 'ਚੋਂ ਗਾਲ ਨਿਕਲ ਗਈ ਤਾਂ ਸਮਝੋ ਧੜਾ ਬਣ ਗਿਆ। ਇਹ ਗਾਲਾਂ ਦੇਣ ਵਾਲੇ ਬੰਦਿਆਂ ਨੂੰ ਇਗਨੋਰ ਕਰੋ, ਪੁੱਠਾ ਸਿੱਧਾ ਬੋਲਣ ਵਾਲੇ ਬੰਦਿਆਂ ਨੂੰ ਇਗਨੋਰ ਕਰੋ, ਜਿਹੜੇ ਪੁਰਾਣੇ ਧਰਾਣੇ ਲੜਦੇ ਸੀ ਉਹ, ਜਿਹੜੇ ਕੋਈ ਹੁਣ ਨਵੇਂ ਕੋਈ ਆਗੂ ਉੱਠੇ ਨੇ ਉਹ, ਸਾਰੇ ਸਿਰ ਜੋੜ ਕੇ ਬੈਠੋ, ਸਰਕਾਰ ਤੁਹਾਡੇ ਨਾਲ ਵੱਡਾ ਧੱਕਾ ਕਰਨ ਜਾ ਰਹੀ ਹੈ। ਆਹ ਖਬਰਾਂ ਐਵੇਂ ਨਹੀਂ ਦਿੰਦੀ ਸਰਕਾਰ, ਆਹ ਗੱਲਾਂ ਮੈਂ ਵਾਰ ਵਾਰ ਇੱਥੇ ਘੁਮਾ ਰਿਹਾ ਚੱਕਰ, ਇਹਦਾ ਮਤਲਬ ਇਹ ਹੈ ਸਰਕਾਰ ਤੁਹਾਡੇ ਜ਼ਹਿਨ 'ਚ ਤੁਹਾਡੇ ਦਿਮਾਗ 'ਚ ਇਹ ਗੱਲ ਫਿੱਟ ਕਰਨਾ ਚਾਹ ਰਹੀ ਹੈ ਵੀ ਬੱਚਿਓ ਤੁਸੀਂ ਪੱਕੇ ਨਹੀਂ ਹੋ ਸਕਦੇ ਸੀ, ਅਸੀਂ ਤਾਂ ਕਰਨਾ ਚਾਹੁੰਦੇ ਸੀ, ਤੁਸੀਂ ਹੋ ਨਹੀਂ ਸਕਦੇ ਸੀ। ਜੇ ਤੁਸੀਂ ਇਹਨੂੰ ਪ੍ਰਵਾਨ ਕਰ ਲਿਆ ਨਾ ਵੀ ਅਸੀਂ ਹੋ ਨਹੀਂ ਸਕਦੇ, ਤਾਂ ਤੁਸੀਂ ਹੋ ਨਹੀਂ ਸਕਦੇ ਸਾਰੀ ਜ਼ਿੰਦਗੀ। 36,000 ਵਾਲਾ ਅੰਕੜਾ ਜਦੋਂ ਸਰਕਾਰ ਨੇ ਲਿਖਿਆ ਤਾਂ ਉਹਦੇ ਵਿੱਚ ਤੁਸੀਂ ਹੋਣੇ ਚਾਹੀਦੇ ਹੋ, ਜੇਕਰ ਇੱਕ ਵਾਰੀ ਇਹ ਸੱਪ ਲੰਘ ਗਿਆ ਤਾਂ ਤੁਸੀਂ ਨਹੀਂ ਕਰ ਸਕਦੇ ਕੁਛ ਵੀ। ਜੇ ਇੱਕ ਵਾਰੀ ਇਹ ਚੀਜ਼ ਲੰਘ ਗਈ 36,000 ਵਾਲੀ, 36,000 ਪੱਕੇ ਕਰੇ ਚਾਹੇ 10,000 ਭਰੇ ਪੱਕੇ ਕਰੇ, ਪੱਕੇ ਕਰਨ ਦਾ ਢੰਡੋਰਾ ਉਹਨਾਂ ਨੇ ਜੇ ਪਿੱਟਤਾ ਵੀ ਅਸੀਂ ਕਰਤੇ ਅਤੇ ਤੁਸੀਂ ਉਹਦੇ ਵਿੱਚ ਨਾ ਹੋਏ, ਤਾਂ ਤੁਸੀਂ ਪੰਜਾਬ ਸਰਕਾਰ ਜਿਹੜੀ ਇਹ ਹੈਗੀ ਹੈ ਜਿਹੜੀ ਚੱਲ ਰਹੀ ਹੈ ਇਹਦੇ ਸਾਰੇ ਪੀੜ 'ਚ ਤੁਸੀਂ ਕਦੇ ਪੱਕੇ ਨਹੀਂ ਹੋ ਸਕਦੇ। ਹੁਣ ਤੁਸੀਂ ਭੁਲੇਖਾ ਪਾਲ ਰੱਖਿਆ ਹੋਊਗਾ ਵੀ ਇੱਥੇ ਆ ਬਰਾਬਰ ਕੰਮ ਅਤੇ ਬਰਾਬਰ ਤਨਖਾਹ ਲਿਖੀ ਹੈ ਵੀ ਸਾਨੂੰ ਇਹ ਦੇ ਦੇਣਗੇ, ਇਹ ਬਿਲਕੁਲ ਵੀ ਨਹੀਂ ਦਿੰਦੇ, ਇਹ 100% ਘੱਟ ਹੀ ਹੈ, ਇਹ ਕਦੇ ਵੀ ਨਹੀਂ ਦਿੰਦੀ ਸਰਕਾਰ ਤਨਖਾਹ, ਕਿਵੇਂ ਨਹੀਂ ਦਿੰਦੀ? ਜਿਹਨੂੰ ਆਹ ਤਨਖਾਹ ਮਿਲ ਸਕਦੀ ਹੁੰਦੀ ਨਾ ਤਾਂ ਉਹਦੇ ਉਹ ਆਹ ਚੀਜ਼ 'ਚ ਵੀ ਫਿੱਟ ਹੁੰਦਾ ਫਾਰਮੂਲੇ 'ਚ, ਕਿਉਂਕਿ ਇਹ ਤਨਖਾਹ ਵੀ ਉਹਨਾਂ ਨੂੰ ਮਿਲਦੀ ਆ ਜਿਹੜੇ ਮਤਲਬ ਪਾਰਦਰਸ਼ੀ ਢੰਗ ਨਾਲ ਭਰਤੀ ਹੋਏ ਹੁੰਦੇ ਨੇ, ਪਰ ਉਹ ਭਰਤੀ ਸਰਕਾਰ ਨਹੀਂ ਕੀਤੇ ਹੁੰਦੇ ਨੇ। ਜੇ ਕੋਈ ਪਾਰਦਰਸ਼ੀ ਤਰੀਕੇ ਨਾਲ ਭਰਤੀ ਨਹੀਂ ਹੋਇਆ ਤਾਂ ਉੱਥੇ ਵੀ ਦੋਸ਼ ਸਰਕਾਰ ਦਾ ਹੈ, ਸਰਕਾਰ ਕਾਨੂੰਨ ਬਣਾ ਸਕਦੀ ਹੈ, ਕੋਈ ਕਾਨੂੰਨ ਇਹੋ ਜਿਹਾ ਲਿਆ ਵੀ ਸਰਕਾਰ ਕਿਤੋਂ ਵੀ ਕੋਈ ਵੀ ਹੱਲ ਕੱਢ ਸਕਦੀ ਹੈ, ਸਰਕਾਰ ਕੋਲ ਕੀ ਨਹੀਂ। ਜੇ ਆਪਾਂ ਸੋਚੀਏ ਵੀ ਜੇ ਚਾਹੇ ਸਰਕਾਰ ਵੀ ਪੱਤਾ ਨਾ ਹਿੱਲੇ ਤਾਂ ਪੱਤਾ ਨਹੀਂ ਹਿੱਲ ਸਕਦਾ, ਤਾਂ ਸਰਕਾਰ ਫਿਰ ਇੱਥੇ ਕਾਨੂੰਨ ਕਿਉਂ ਨਹੀਂ ਬਣਾ ਸਕਦੀ? ਸਰਕਾਰ 1 ਘੰਟੇ 'ਚ ਸਾਰੀਆਂ ਜਿਹੜੀਆਂ ਔਕੜਾਂ ਨੇ ਉਹ ਦੂਰ ਕਰ ਸਕਦੀ ਹੈ। ਸੋ ਦੋਸਤੋ, ਮੇਰੀ ਤੁਹਾਨੂੰ ਅਪੀਲ ਇਹੀ ਹੈ ਵੀ ਸਰਕਾਰ ਹੁਣ ਲਾਹਾ ਲਊਗੀ 2 ਗੱਲਾਂ ਦਾ, 1 ਤਾਂ ਖਬਰਾਂ ਦਾ, ਇਹ ਖਬਰਾਂ ਰਾਹੀਂ ਸ਼ੋਅ ਕਰਾਊਗੀ ਸਮਾਜ ਨੂੰ, ਸਕੂਲਾਂ ਦੇ ਜਿਹੜਾ ਅਧਿਆਪਕ ਵਰਗ ਹੈ ਉਹਨੂੰ, ਮੁਲਾਜ਼ਮ ਵਰਗ ਨੂੰ ਇਹ ਸਾਬਤ ਕਰੂਗੀ ਸਰਕਾਰ ਵੀ ਇਹ ਬੰਦੇ ਪੱਕੇ ਹੋ ਨਹੀਂ ਸਕਦੇ ਸੀ। 1 ਗੱਲ, ਦੂਜੀ ਫਾਇਦਾ ਲਊਗੀ ਤੁਹਾਡੀ ਪਾਟੋ ਧਾੜ ਹੈ ਜਿਹੜੀ, ਤੁਹਾਡੇ 50 ਧੜੇ ਬਣੇ ਪਏ ਨੇ।
ਸੋ ਇਹ ਚੀਜ਼ਾਂ ਦਾ ਲਾਹਾ ਲੈ ਕੇ ਸਰਕਾਰ ਇਹ ਮਤਲਬ ਤੁਹਾਨੂੰ 5-4 ਹਜ਼ਾਰ ਰੁਪਇਆ ਦੇ ਕੇ ਵਰਿਆਉਣ ਵਾਲੀਆਂ ਗੱਲਾਂ ਹੋਣਗੀਆਂ। 20 ਸਾਲ ਨੰਘਾਲੇ ਤੁਸੀਂ, ਲੋਕਾਂ ਦੀ ਤਨਖਾਹ 90 ਹਜ਼ਾਰ ਆਮ ਲੋਕਾਂ ਦੀ ਹੈ, ਆਮ ਮੁਲਾਜ਼ਮ ਦੀ ਤਨਖਾਹ 90-90 ਹਜ਼ਾਰ ਹੈ, ਜਿਹਨੂੰ 10 ਕੁ ਸਾਲ ਹੋ ਗਏ ਪੜ੍ਹਾਉਂਦੇ ਨੂੰ। ਜਿਹੜਾ ਇਹ ਬੰਦਾ ਤੁਸੀਂ 20 ਸਾਲ ਹੋ ਗਏ, ਤੁਹਾਡੀ ਤਨਖਾਹ 6 ਹਜ਼ਾਰ ਤੋਂ 11 ਹਜ਼ਾਰ ਹੈ, ਸ਼ਰਮ ਵਾਲੀ ਗੱਲ ਵੀ ਹੈ, ਪੰਜਾਬ ਲਈ ਵੀ, ਪੰਜਾਬ ਦੇ ਪੜ੍ਹੇ ਲਿਖੇ ਵਰਗ ਲਈ ਵੀ, ਇੰਨਾ ਪੜ੍ਹਾਈ ਕੀਤੀ। ਸੋ ਤੁਸੀਂ ਇੱਥੇ ਘਾਟ ਹੁਣ ਤੁਹਾਡੀ ਆ, ਤੁਹਾਡੀ ਕੀ ਆ, ਸਰਕਾਰ ਤਾਂ ਤੁਹਾਨੂੰ ਇਹ ਕਹਿ ਰਹੀ ਆ ਵੀ ਅਸੀਂ ਚਿੰਤਤ ਹਾਂ, ਭਰਤੀ ਕਰਨਾ ਚਾਹੁੰਦੇ ਹਾਂ, ਅਸੀਂ ਰੈਗੂਲਰ ਕਰਨਾ ਚਾਹੁੰਦੇ ਹਾਂ। ਹੁਣ ਤੁਸੀਂ ਉਹਦੀ ਸਰਕਾਰ ਦੀ ਧੌਣ 'ਤੇ ਗੋਡਾ ਰੱਖੋ, ਇੱਕ ਹੋਵੋ, ਸਾਰੇ ਵਰਗ ਇੱਕ ਹੋਵੋ, ਇੱਕ ਹੋਏ ਤੋਂ ਬਿਨਾਂ ਲੜਾਈ ਨਹੀਂ ਲੜੀ ਜਾ ਸਕਦੀ। ਸੋ ਅੱਗੇ ਤੁਹਾਡੀਆਂ ਇੱਛਾਵਾਂ ਨੇ, ਗਾਲਾਂ ਦੇਣ ਵਾਲੇ ਬੰਦਿਆਂ ਨੂੰ ਇਗਨੋਰ ਕਰੋ। ਕੁਛ ਕੁ ਬੰਦੇ ਹੁੰਦੇ ਆ, ਉਹਨਾਂ ਨੇ ਯੂਨੀਅਨ ਲਈ ਕਦੇ ਕੁਛ ਨਹੀਂ ਕਰਿਆ ਹੁੰਦਾ, ਪਰ ਉਹ ਗਾਲਾਂ ਦੇ ਕੇ ਮਸ਼ਹੂਰ ਹੋਏ ਹੁੰਦੇ ਨੇ, ਪੁੱਠੇ ਸਿੱਧੇ ਸ਼ਬਦ ਬੋਲਦੇ ਨੇ। ਹੁਣ ਮੈਂ ਤੁਹਾਡੇ ਲਈ ਇਹ ਗੱਲ ਕਰ ਰਿਹਾ ਸਾਰੀ, ਕਿਉਂਕਿ ਤੁਹਾਡੇ ਬਹੁਤ ਸਾਰੇ ਫੋਨ ਆਏ ਸੀ, ਕੱਚੇ ਆਗੂਆਂ ਦੇ ਫੋਨ ਆਏ ਸੀ, ਕੱਚੇ ਅਧਿਆਪਕਾਂ ਦੇ। ਇਹ ਉਹਨਾਂ ਬੰਦਿਆਂ ਨੂੰ ਜਿਨ੍ਹਾਂ ਨੇ ਪਾਟਕ ਪਾ ਕੇ ਰੱਖਣਾ, ਜਿਨ੍ਹਾਂ ਨੇ ਲੜਾਈਆਂ ਕਰਵਾ ਕੇ ਰੱਖਣੀਆਂ ਨੇ ਤੁਹਾਡੇ ਦੇ ਵਿੱਚ, ਉਹ ਬੰਦਿਆਂ ਨੂੰ ਇਹ ਗੱਲਾਂ ਵੀ ਨਹੀਂ ਹਜ਼ਮ ਹੋਣੀਆਂ। ਉਹ ਮੈਨੂੰ ਵੀ ਬਹੁਤ ਪੁੱਠਾ ਸਿੱਧਾ ਬੋਲਣਗੇ, ਉਹਨਾਂ ਦੇ ਹਜ਼ਮ ਨਹੀਂ ਹੁੰਦੀਆਂ ਇਹ ਗੱਲਾਂ। ਹਾਂ, ਜਦੋਂ ਤੁਸੀਂ ਕਿਸੇ ਨੂੰ ਗਾਲ ਦਿੰਦੇ ਹੋ, ਉਹਦੇ ਨਾਲ ਤੁਸੀਂ ਕਦੇ ਰੈਗੂਲਰ ਨਹੀਂ ਹੋ ਸਕਦੇ, ਇਹ ਸਮਝ ਲਿਓ। ਤੁਸੀਂ ਗਾਲ ਵੱਡੇ ਪੱਧਰ 'ਤੇ ਦਿੰਦੇ ਹੋ, ਛੋਟੇ ਪੱਧਰ 'ਤੇ ਦਿੰਦੇ ਹੋ, ਚੰਗੀ ਦਿੰਦੇ ਹੋ, ਮਾੜੀ ਦਿੰਦੇ ਹੋ, ਇਸ ਚੀਜ਼ ਨਾਲ ਤੁਸੀਂ ਰੈਗੂਲਰ ਨਹੀਂ ਹੁੰਦੇ। ਤੁਸੀਂ ਕਿਸੇ ਨੂੰ ਟਾਰਗੇਟ ਕਰਕੇ ਨਿੰਦ ਰਹੇ ਹੋ, ਫੁੱਲ ਨਿੰਦ ਰਹੇ ਹੋ, ਉਹ ਤੁਸੀਂ ਪੂਰਾ ਨਿੰਦ ਵੀ ਦਿੱਤਾ, ਉਹਦੀ ਫੁੱਲ ਬੇਇੱਜ਼ਤੀ ਕਰਤੀ, ਫਿਰ ਵੀ ਤੁਸੀਂ ਰੈਗੂਲਰ ਤਾਂ ਨਹੀਂ ਹੋਏ। ਤੁਹਾਡਾ ਫੋਕਸ ਰੈਗੂਲਰ ਕਰਵਾਉਣ 'ਤੇ ਹੋਣਾ ਚਾਹੀਦਾ। ਤੁਸੀਂ ਇਹ ਸੋਚ ਲਓ ਵੀ ਮੇਰੀ ਫਲਾਣੇ ਨਾਲ ਨਹੀਂ ਬਣਦੀ, ਕੋਈ ਗੱਲ ਨਹੀਂ, ਪਰ ਸੜਕਾਂ 'ਤੇ ਲੜਾਈ ਤਾਂ ਸਾਂਝੀ ਲੜ ਲਓ, ਅੱਗੇ ਤੁਹਾਡੀਆਂ ਇਛਾਵਾਂ ਨੇਗੀਆਂ। ਸੋ ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ, ਕੱਚੇ ਅਧਿਆਪਕਾਂ ਦੇ ਜ਼ਹਿਨ ਦੇ ਵਿੱਚ ਇਹ ਗੱਲ ਨਾ ਭਰ ਜੇ, ਮੇਰੀਆਂ ਗੱਲਾਂ ਤੁਹਾਡੇ ਤੱਕ ਪਹੁੰਚਣ। ਲੜਾਈ ਲੜ ਕੇ ਸਭ ਕੁਛ ਹੋ ਜੂਗਾ, ਸਰਕਾਰ ਕੀ ਨਹੀਂ ਕਰ ਸਕਦੀ, ਕਾਨੂੰਨ ਹੈ, ਕਾਨੂੰਨ ਬਣਾ ਸਕਦੀ ਹੈ, ਪੁਰਾਣੇ ਕਾਨੂੰਨ ਕੱਟ ਸਕਦੀ ਆ, ਜੇ ਤੁਹਾਨੂੰ ਸਿੱਧਾ ਪੱਕਾ ਨਹੀਂ ਕੀਤਾ ਜਾ ਸਕਦਾ। ਸਰਕਾਰ ਇੱਕ ਵਾਰੀ ਤੁਹਾਨੂੰ ਠੇਕੇ ਦੇ ਆਧਾਰ 'ਤੇ ਪੱਕਾ ਕਰ ਸਕਦੀ ਹੈ, ਇੱਕ ਵਾਰੀ ਫੁੱਲ ਤਨਖਾਹ ਦੇ ਕੇ ਠੇਕੇ 'ਤੇ ਰੱਖ ਸਕਦੀ ਹੈ, ਸਰਕਾਰ ਦੁਆਰੇ ਤੁਹਾਡੀਆਂ ਮਤਲਬ ਇਸ਼ਤਿਹਾਰ ਸੈਟਿੰਗ ਕਰ ਸਕਦੀ, ਸਭ ਕੁਛ ਕਰ ਸਕਦੀ ਹੈ, ਕਿਸੇ ਏਜੰਸੀ ਰਾਹੀਂ ਜਿਵੇਂ ਸੁਸਾਇਟੀ ਸੁਸੂਟੀ ਬਣਾ ਕੇ ਕੋਈ ਹੋਰ ਤਰ੍ਹਾਂ ਦਾ ਡਾਇਰੈਕਟੋਰੇਟ ਬਣਾ ਕੇ ਤੁਹਾਨੂੰ ਭਰਤੀ ਕੀਤਾ ਜਾ ਸਕਦਾ। ਆਉਣ ਵਾਲੇ 3 ਸਾਲਾਂ ਨੂੰ ਰੈਗੂਲਰ ਕਰ ਦੇਣ, ਹੁਣ ਕੋਈ ਸੁਸਾਇਟੀ ਬਣਾ ਕੇ ਉਹ 'ਚ ਫਿੱਟ ਕਰ ਦੇਣ, ਬੜਾ ਕੁਛ ਹੈ ਇੱਥੇ, ਬੜੇ ਤਰੀਕੇ ਨੇਗੇ ਫਿੱਟ ਕਰਨ ਦੇ ਕੱਚੇ ਅਧਿਆਪਕਾਂ ਨੂੰ, ਪਰ ਆਹ ਖਬਰਾਂ ਦੇ ਕੇ ਸਰਕਾਰ ਪੱਲਾ ਝਾੜੂਗੀ, ਅਤੇ ਤੁਸੀਂ ਦੇਖਦੇ ਰਹਿ ਜਾਓਗੇ, ਸਰਕਾਰ ਜਲਦੀ ਪੱਲਾ ਝਾੜਨ ਵਾਲੀ ਹੈ ਤੁਹਾਡੇ ਤੋਂ। 5-4 ਹਜ਼ਾਰ ਤਨਖਾਹ ਦੇਊਗੀ, ਇਕੱਠੇ ਹੋ ਜਾਓ, ਇਕੱਠ ਏਕਤਾ ਵਾਲੀ, ਏਕਤਾ ਨਾਲ ਸੰਬੰਧਿਤ ਹੋਵੇ ਤੁਹਾਡਾ ਇਕੱਠ, ਅਤੇ ਸਰਕਾਰ ਨੂੰ ਝੁਕਣਾ ਪਊਗਾ, ਤੁਹਾਨੂੰ ਪੱਕੇ ਕਰੂਗੀ ਸਰਕਾਰ, ਵਧੀਆ ਰੋਜ਼ੀ ਰੋਟੀ ਬਣੂਗੀ, ਤੁਹਾਡੀ ਜ਼ਿੰਦਗੀ ਚੰਗੀ ਜੀਓਗੇ, ਜੇ ਤੁਸੀਂ ਇਕੱਠੇ ਹੋਗੇ ਅਤੇ ਏਕਤਾ ਨਾਲ ਹੋਗੇ। ਇੱਕ ਦੂਜੇ ਨੂੰ ਮਾੜਾ ਕਹਿਣਾ ਛੱਡ ਦਿਓ, ਜੀ ਤੋਂ ਪੁਰਾਣੀਆਂ ਘਾਟਾਂ ਹੋ ਗਈਆਂ, ਸਾਰੀ ਉਮਰ ਉਹ ਘਾਟਾਂ ਨਾ ਗਿਣਿਆਓ, ਹੋ ਜਾਂਦੀਆਂ ਹੁੰਦੀਆਂ ਨੇ, ਕੋਈ ਗੱਲ ਨਹੀਂ, ਜੇ ਤੁਸੀਂ ਸਾਰੀ ਉਮਰ ਉਹਦੀਆਂ ਘਾਟਾਂ ਗਿਣਿਆਈ ਗਏ, ਫਿਰ ਕਿਹੜਾ ਤੁਸੀਂ ਰੈਗੂਲਰ ਹੋ ਜਾਓਗੇ, ਮੌਜੂਦਾ ਸਥਿਤੀ ਸਾਂਭੋ। ਅਸਲ ਦੇ ਵਿੱਚ ਤੁਸੀਂ, ਮੈਂ ਲਾਸਟ ਗੱਲ ਕਰਨੀ ਆ, ਧਿਰਾਂ ਬਣ ਰਹੀਆਂ ਨੇ, ਬਹੁਤ ਧਿਰਾਂ, ਧੜੇ ਕਹਿ ਸਕਦੇ ਹਾਂ, ਇਹ ਧਿਰਾਂ ਹੁੰਦੀਆਂ ਨੇ ਵਿਚਾਰਧਾਰਕ, ਵਿਚਾਰਧਾਰਕ ਧਿਰਾਂ ਹੁੰਦੀਆਂ ਨੇ, ਪਰ ਇਹ ਤੁਹਾਡੀਆਂ ਵਿਚਾਰਧਾਰਕ ਧਿਰਾਂ ਨਹੀਂ ਹੈਗੀਆਂ। ਮੈਨੂੰ ਨਹੀਂ ਲੱਗਦਾ ਕੋਈ ਵਿਚਾਰਾਂ ਦੀ ਲੜਾਈ ਲੜਦਾ ਇੱਥੇ। ਇੱਥੇ ਜਿਹੜੀਆਂ ਧਿਰਾਂ ਨੇਗੀਆਂ ਉਹ ਦੁਸ਼ਮਣੀ ਵਾਲੀਆਂ ਧਿਰਾਂ ਨੇ, ਦੁਸ਼ਮਣੀ ਵਾਲੀਆਂ, ਅਤੇ ਦੁਸ਼ਮਣੀ ਵਾਲੀਆਂ ਧਿਰਾਂ, ਦੁਸ਼ਮਣੀ ਦਾ ਕਦੇ ਕੋਈ ਵਿਚਾਰ ਨਹੀਂ ਹੁੰਦਾ। ਸੋ ਗੁੱਸੇ ਵਾਲੀਆਂ ਧਿਰਾਂ ਨੇਗੀਆਂ, ਗਾਲਾਂ ਦੇਣ ਵਾਲੀਆਂ ਧਿਰਾਂ ਬਣੀਆਂ ਹੋਈਆਂ, ਦੁਸ਼ਮਣੀ ਨਿਭਾਉਣ ਵਾਲੀਆਂ, ਕਿਸੇ ਨੂੰ ਨਿੰਦਣ ਵਾਲੀਆਂ ਧਿਰਾਂ ਬਣੀਆਂ, ਵਿਚਾਰਧਾਰਕ ਧਿਰਾਂ ਬਣੋ। ਅਤੇ ਜਿਹੜੇ ਇਹ ਦੁਸ਼ਮਣੀ ਨਿਭਾਈ ਜਾਂਦੇ ਆ, ਉਹਨਾਂ ਦਾ ਕੋਈ ਵੀ ਵਿਚਾਰ ਨਹੀਂ ਹੈਗਾ ਉਹਨਾਂ ਦੇ ਦਿਮਾਗ 'ਚ, ਇਹ ਸੋਚ ਲਓ। ਸੋ ਅੱਗੇ ਸ਼ੇਅਰ ਕਰ ਦਿਓ, ਸਾਰੇ ਲੋਕਾਂ ਤੱਕ ਗੱਲ ਜਾਵੇ, ਤੁਸੀਂ ਸਫਲ ਹੋਵੋ ਸਾਰੇ। ਇਸੇ ਕਾਮਨਾ ਦੇ ਤਹਿਤ ਦੁਬਾਰੇ ਇਸ ਖਬਰ ਦੀ ਪੜਚੋਲ ਕਰੀ ਹੈ ਆਪਾਂ ਸਾਰੀ, ਤਾਂ ਜੋ ਤੁਸੀਂ ਹੌਸਲਾ ਨਾ ਹਾਰੋ, ਤੁਹਾਡਾ ਜੋਸ਼ ਬਣਿਆ ਰਹੇ, ਪਰ ਇਹਨੂੰ ਸਾਂਭਣਾ ਪਊਗਾ ਤੁਹਾਨੂੰ। ਇਹ ਕਾਨੂੰਨ ਹੁਣ ਜਲਦੀ ਜਲਦੀ ਬਣ ਰਿਹਾ, ਮੀਟਿੰਗਾਂ ਹੋ ਰਹੀਆਂ ਨੇ, 19 ਤਰੀਕ ਨੂੰ ਫਿਰ ਮੀਟਿੰਗ ਹੈ, 19 ਤਰੀਕ ਨੂੰ ਫਿਰ ਮੀਟਿੰਗ ਹੈ। ਤੁਸੀਂ ਜੇਕਰ ਫੋਕੀਆਂ ਆਸਾਂ ਲਾਈ ਰੱਖੋਗੇ ਵੀ ਸਾਡਾ ਹੱਲ ਹੋਊਗਾ, ਇਹ ਬੰਦਿਆਂ ਨੇ ਕਦੇ ਨਹੀਂ ਕਰਨਾ, ਇਹ ਬੰਦਿਆਂ ਨੇ ਕਦੇ ਹੱਲ ਨਹੀਂ ਕਰਨਾ, ਇਹਨਾਂ ਦੇ ਹੱਥ 'ਚ ਕੁਛ ਨਹੀਂ ਹੈ, ਇਹਨਾਂ ਨੂੰ ਝੁਕਾਉਣਾ ਪਊਗਾ, ਕੇਜਰੀਵਾਲ ਨੂੰ ਤਾਂ ਮਨਵਾਉਣਗੇ ਇਹ। ਸੋ ਬਹੁਤ ਬਹੁਤ ਧੰਨਵਾਦ ਜੀ।